अस्सलामुअलैकुम। हाँ जी, सुबह सुबह शुरू हो गई बारिश, राती स्टार्ट हो गई सी, बल्कि नमाज दे टाइम ते तां एकदम बारिश आ गई। कोई उम्मीद नहीं सी, मैं छत ते जाके कोई सीन तुहानूं दिखाउणा है, और बारिश बड़ी शदीद सी, तेज़ बारिश सी। तैनूं इधरों भी दिखाउणा है, इधर मेरा बंपर भी भेज रहा होना है जिहड़ा कि मैं खुद ही पेंट कर रहा सी। फिर अगला शड्यूल ये सगा जी कि एक दो मेरे काम से शहर करने वाले लाजम तो वह भी करना जरूरी सी। उस चक्कर फिर मैं चिक्कड़ मेकड़ जिमें भी रस्ता से खिचा धूआ करके फिर निकल ही आया करो, स्लिप स्लुप कर दिया मोटरसाइकिल, मैं क्या भी शहर की जड़ी भी मार ही ले। पी बारिश काका भी नहीं टलिया, तो काका भी रेहड़ी पट्ठिया की लिया के ठली खड़ा है अगे। बारिश की वजह तो एकदम बड़ी सर्दी हो गई है, तो इसे को मैं एक भगोल जहा कट गया वाह वा सारा लपेट लिया है। ए मेरे कमाद की सूरत हाल है, सामली सह से कितों कितों डिग पिया क्योंकि कमाद बहुत भारे हो गया, मिला की बदमाशी जारी है। यह रोड का व्यू है, मेरी ताई तरफ गंदम काश्त हुई हुई है जी कि बिल्कुल फ्रैश हो गई है, नहा धो के आई फिट हो गई है। इस साइड के उत्ते नरमा की मक्की लगी है, जोड़ा बीज तुम्हें लोकल मिलते हैं, 5-7 हज़ार 8 हज़ार का थैला मिलता है, वह बीज लगा है। इन नरमा की सदे है, हाईब्रिड बीज होंगे, ट्रैक्ट कंपनी चुकती है। चिक्कड़ बड़ा है, बारिश पता इतने तक हुई है, पता चलेगा अगे जाके। बाई साइड पर जोड़ा मैं तुम्हें विखा रहा, ये आलू का प्लाट है, ये आलू जोड़े कि पूरे टाइम तो काश्त हुए हैं, उन्होंने ये पोजिशन है, कुछ पछेते भी इलाके से है। बहरहाल यह सूरत हाल आ, रकबा जोड़े चालू काश्त हुए 1.5 लाख रुपये ठेके से चढ़ गया इस साल, यह सूरत हाल है इलाके की। कमाद वाला प्लाट भी उही है, कमाद हले वे पैमाने तो साढ़े पास खड़े ने जी, मिला लैन ही लई हैं, सो इस करके जिमीदार बहुत तपया होया कि कमाद नैक्सट पट देना है। खिच धू के आप पहुँच गए शहर बाबे, तो बारिश सारे रस्ते हुई हुई सी, मैं मोबाइल चलाने का रिस्क नहीं लिया, शहर पहुँच गया, शहर से भी ठीक ठाक बारिश हुई है। सर्विस करवाने वास्ते पहुंच गया भाई आसफ। अच्छा भाई आसफ, एक गल की मैनू समझ नहीं आती भी, ये तुसी इहदे ते कोई चिट चुट लाया करो भी, इहदी सर्विस इन्ने ते होई है ते इन्ने ते बंद होनी चाहीदी आ। कोई मोटरसाइकिल मैं 300 दी स्पीड ते 300 चला के लिया आउना, ते कोई मैं 3000 चला के लिया आउना, हुण मोटरसाइकिल दा मैनू कोई पता नहीं किन्ना चल के आया, कित्थे लिखदे हुंदे आ तुसी, एक छोटी जी चिट रखो उहदे उत्ते लिख के लाया करो, असीं आईए ते सही भी सानूं पता होवे सर्विस इन्ने ते होनी। ये हुण पता नहीं किन्नी चल गई है, हुण मेरे को कोई एक होवे ना तो फिर बंदे नूं याद रहिंदा है, मैनूं याद नहीं रहिंदे, नाले कोई एक बंदा चलाउण वाला होवे, असीं दो जणे चलाउण वाले, सानूं पता नहीं किहड़ी असीं ज्यादा चला ली किहड़ी थोड़ी चला ली। लो जी सर्विस आखिर मेरे को बाइक दी हो गई है, उस तो बाद खरीदियां ने जी संगलियां कुछ इस तरह। दोस्तों ये संगलियां ट्रैक्टर के बंपर वास्ते खरीदिया जा रही हैं, बहुत महंगी संगलियां है, यह क्रोम वाली चाइना संगलियां कहें, तो यदि कीमत के नाल तैनूं मुकम्मल तफसील जो बंपर से फिट करांगा फिर देवांगा, क्योंकि सर्दी सी तो रस्ते समोसों की मैनू जी खुशबू हो जल खिच के लिया, तो समोसे भी ले लै, तो वत बाबे वापस निकलने का प्रोग्राम बना लिया। मैं क्या भी एक दो काम होर सके जिन्हां दी मैं रिकॉर्डिंग नहीं कर सकिया, उत्थे थोड़ा कैमरा भी अलाउ नहीं हुंदा, बट फिर भी मैं मुनासिब भी नहीं समझिया, चलो वीडियो तो असीं बना ही लैने हुंदे आ खिच धू के।
ਤਾਂ ਪ੍ਰੋਗਰਾਮ ਬਣਾ ਲਿਆ ਵੀ ਵਾਪਸ ਨਿਕਲਾਂ ਜਲਦ ਤੋਂ ਜਲਦ, ਤਾਂ ਜਾ ਕੇ ਕੋਈ ਧੰਦੇ ਇੱਕ ਦੁਕਾਨ ਵਾਲੇ ਉਹ ਨਿਬੇੜ ਲਵਾਂ। ਮੇਰਾ ਦਿਨ ਦਾ ਸ਼ਡਿਊਲ ਇੱਦਾਂ ਲੰਘ ਜਾਣਾ, ਇਹ ਛੋਟੇ ਛੋਟੇ ਦਿਨ ਨੇ, ਸਰਦੀਆਂ ਦੇ ਦਿਨ ਨੇ, ਅਤੇ ਬਾਬੇ ਕੋਈ ਸਮਝ ਨਹੀਂ ਆਉਂਦੀ ਦਿਨ ਚੜ੍ਹਦਾ ਕਿਸ ਵੇਲੇ ਅਤੇ ਛੁੱਪਦਾ ਕਿਸ ਵੇਲੇ। ਸੁਬਹਾ ਘਰੋਂ ਨਿਕਲਦਿਆਂ ਨਿਕਲਦਿਆਂ ਤਕਰੀਬਨ ਜਿਹੜਾ ਆ ਉਹ 10-11 ਵੱਜ ਚੁੱਕੇ ਹੁੰਦੇ ਆ, ਅਤੇ ਅੱਗੋਂ ਜਨਾਬ ਸ਼ਹਿਰ ਦੇ ਵਿੱਚ ਘੰਟਾ ਡੇਢ ਦੋ ਲੱਗਣ, ਅਤੇ ਘਰ ਪਹੁੰਚਦਿਆਂ ਫਿਰ 4 ਵਜੇ ਖੜ੍ਹੇ ਹੁੰਦੇ ਆ। ₹1,000 ਦਾ ਕਰ। ਅਦਨ ਹੋ ਗਈ ਸੀ ਸਕੂਲੋਂ ਛੁੱਟੀ, ਉਹਨੂੰ ਸਕੂਲੋਂ ਲਿਆ, ਨਾਲ ਇੱਥੋਂ ਇਹਨੂੰ ਜੂਸ ਲੈ ਕੇ ਦਿੰਦਾ, ਅਤੇ ਇੱਥੋਂ ਅੰਡੇ ਲੈਣ ਵਾਲੇ ਆ ਉਹ ਲੈਂਦਾ। ਹਾਂ ਬਈ, ਤਾਹਾ ਕੀ ਹਾਲ ਲੈ ਵੀ, ਸ਼ਹਿਰ ਦੇ ਧੰਦੇ ਨਿਬੇੜ ਕੇ ਤਾਂ ਮੈਂ ਆ ਗਿਆ ਸੀ ਵਾਪਸ, ਅਤੇ ਲੰਘਦਿਆਂ ਹੋਇਆ ਮੈਨੂੰ ਯਾਦ ਆ ਗਿਆ ਵੀ ਪਿਛਲੇ ਦਿਨ ਮੈਂ ਤੁਹਾਨੂੰ ਆਖਿਆ ਸੀਗਾ ਵੀ ਭਾਈ ਇਮਰਾਨ ਬੜੈਸ ਸਾਹਿਬ ਦੇ ਇਲਾਕੇ ਦੇ ਕਮਾਤ ਤੁਸੀਂ ਦੇਖੇ, ਤੁਹਾਨੂੰ ਆਪਣੇ ਇਲਾਕੇ ਦਾ ਵੀ ਦਿਖਾਇਆ ਜਾਏਗਾ, ਉਹ ਵੀ ਤੁਹਾਨੂੰ ਦਿਖਾ ਹੀ ਦਿੰਦਾ। ਇਹ ਨੇ ਜੀ ਕਮਾਦ, ਇਹ ਲਾਵਾਂ ਕਮਾਦ ਹੈ ਵੀ। ਅਸਲ ਨਾ ਉੱਧਰਲੀ ਸਾਈਡ ਦੇ ਉੱਤੇ ਕਮਾਦ ਭਾਈ ਇਮਰਾਨ ਵਾਲਾ ਜਾਤੀ ਤਾਂ ਬਹੁਤ ਅੱਛਾ ਸੀ, ਲੇਕਿਨ ਇੱਕ ਉੱਥੇ ਚੀਜ਼ ਜਿਹੜੀ ਉਹ ਸਮਝ 'ਚ ਨਹੀਂ ਆ ਰਹੀ ਸੀ, ਉਹ ਇਹ ਸੀ ਕਿ ਕਮਾਦ ਜਿਹੜਾ ਆ ਉਹ ਪੀਲਾ ਪੀਲਾ ਸੀ, ਸਾਰੇ ਕਮਾਦ ਹੀ ਤਕਰੀਬਨ ਪੀਲੇ ਸੀ। ਹੱਤਾ ਕਿ ਭਾਈ ਇਮਰਾਨ ਵਾਲਾ ਕਮਾਦ ਜਾਤੀ ਬੜਾ ਅੱਛਾ, ਉਹਨਾਂ ਦਾ ਕਮਾਦ ਮੈਂ ਮੰਨਦਾ ਵੀ ਉਹ ਤਕੜੇ ਕਮਾਦਾਂ 'ਚੋਂ ਸੀ, ਲੇਕਿਨ ਫਿਰ ਵੀ ਉਹ ਵੀ ਪੀਲਾ ਸੀ। ਦੱਖ ਜਿਹਨੂੰ ਕਹਿੰਦੇ ਨੇ ਮੈਂ ਦੇਖਣੀ, ਉਹ ਕੋਈ ਉਸ ਲੈਵਲ ਦੀ, ਯਾਨੀ ਉੱਧਰ ਨਹੀਂ, ਪਤਾ ਨਹੀਂ ਜ਼ਮੀਨਾਂ ਦਾ ਕੋਈ ਮਸਲਾ ਸੀ ਜਾਂ ਕੀ ਮਸਲਾ, ਜ਼ਮੀਨਾਂ ਦਾ ਹੀ ਹੋਣਾ ਸਾਰੀ ਬਾਤ। ਅਤੇ ਇਹ ਹੈ ਜੀ ਉਹ ਜਿਹੜਾ ਆਲਰੇਡੀ ਸਾਲ ਪਹਿਲੇ ਦਾ ਮੋਢਾ ਜਿਹਨੂੰ ਕਹਿੰਦੇ ਆ, ਇਹ ਡਿੱਗ ਬਹੁਤ ਪਿਆ ਹੋਣਾ, ਇੱਥੋਂ ਤੁਸੀਂ ਲੰਘ ਨਹੀਂ ਸਕਦੇ, ਕਮਾਦ ਦੇ ਵਿੱਚੋਂ ਤਾਂ ਬਹੁਤ ਮੁਸ਼ਕਲ ਲੰਘਣਾ। ਅਤੇ ਤੁਸੀਂ ਇਹ ਵੱਟ ਤੋਂ ਵੀ ਨਹੀਂ ਲੰਘ ਸਕਦੇ, ਇੰਜ ਜਨਾਬ ਵਾਲਾ ਆਟੇ ਖਾ ਖਾ ਕੇ ਡੱਠਾ ਪਿਆ। ਉਹ ਕਿਉਂ ਮਰਿੰਦਾ ਵਾ ਤੈਂ, ਕਈ ਬਲਾ ਹੋ ਗਈ, ਦੂਰ ਕੀ ਜਾਣਾ, ਸਾਡੇ ਮਸੇਰ ਦੇ ਨੇ ਪੱਠਿਆਂ ਜਾਨਵਰਾਂ ਵਾਲੇ ਵਾਸਤੇ ਗੱਡਿਆ, ਅਤੇ ਇਹਦਾ ਕੱਦ ਵੇਖ ਲਓ, 4 ਟੋਟੀਆਂ ਨੇ ਸਿੱਟੀਆਂ ਸੀ ਪੋਲੀਆਂ ਪੋਲੀਆਂ, ਇਸ ਅੱਖਾਂ ਹੀ ਵੀ ਚਲੋ। ਉਹ ਕਿਉਂ ਮਰਿੰਦਾ ਆ, ਘੈਂਟ ਹਾਡੇ 'ਚ ਲੱਗਦੀ ਹੈ ਜੀ, ਫੜ ਲਾ ਢਾਲਾ, ਫਿਰ ਸ਼ਾਮੀ ਭੁੰਨ ਲੈਂਦੇ ਹਾਂ, ਲੂਣ ਮਿਰਚਾਂ ਪਾ ਕੇ ਆਪੇ। ਹੁਣ ਮਾਮਾ ਕੁੱਕੜੀ ਪਿੱਛੇ ਆਪਾਂ ਨੂੰ ਕੁੱਟਣ ਥੋੜ੍ਹਾ ਲੱਗਾ, ਹੈਂ ਆ ਠੰਡ ਠੰਡ, ਮੈਂ ਕਹਿੰਦਾ ਇੱਦਾਂ ਹੀ ਟਪਾਈਏ ਇਹਨਾਂ ਦੀਆਂ ਮੁਰਗੀਆਂ ਖਾ ਖਾ ਕੇ। ਕਾਕਾ ਕਿੱਥੇ ਅੱਜ? ਆ ਗਿਆ ਸਬਜ਼ੀ ਦਾ ਸੀਜ਼ਨ, ਅਤੇ ਲਓ ਫਿਰ ਕਿਆਰੀਆਂ ਵੰਡ ਕੇ ਦੇ ਦਿੱਤੀਆਂ ਗਈਆਂ ਹਰ ਕਿਸੇ ਨੂੰ, ਹੈਂ ਇੱਥੇ ਹੁਣ ਹਰ ਕੋਈ ਆਪਦੀ ਆਪਦੀ ਕਿਆਰੀ ਦੇ ਵਿੱਚ ਇੱਥੇ ਜੋ ਮਰਜ਼ੀ ਕਾਸ਼ਤ ਕਰੀ ਜਾਵੇ, ਉਗਾਈ ਜਾਵੇ। ਲਸਣ ਹੀ ਹੁਣ ਤਾਂ ਲੱਗਾ, ਮੂਲੀਆਂ ਗੰਢੇ ਆ ਲਾ ਤੇ ਇਹਨਾਂ ਨੇ, ਗਾਂ ਗਾਂ ਜਿਹੜੀ ਜਿਹੜੀ ਸ਼ਾਇਦ ਅੱਗੇ ਲੱਗਣੀ ਹੁਣ ਮੌਸਮ ਦੇ ਹਿਸਾਬ ਨਾਲ। ਅੱਛਾ ਬਾਗ ਧੁੱਫ ਗਿਆ ਵੈਸੇ ਬਾਰਿਸ਼ ਪੈਣ, ਹੈ ਨਾ, ਕਿੱਥੇ ਕੋਈ ਵੱਲ ਗੱਲ ਆ ਕਿਵੇਂ? ਉਹ ਅਗਲੇ ਬਾਗ 'ਚ ਤੁਰਿਆ ਚੱਲ, ਤੁਰਿਆ ਚੱਲ, ਥੱਲੇ ਵਿੱਚ ਕੋੜਾ ਸਾਰਾ, ਖੁਸ਼ਬੂ ਅੱਛੀ ਆ ਰਹੀ ਆ ਹੁਣ, ਮੇਰੇ ਖਿਆਲ ਫਲ ਪੱਕ ਪੱਕ ਕੇ ਥੱਲੇ ਡਿੱਗਣ ਲੱਗ ਪਿਆ। ਵੇਚਿਆ ਨਹੀਂ ਇਸ ਵਾਰੀ ਇਹ? ਮਾਲੀਆਂ ਕੋਲ ਟੁੱਟਦਾ ਹੀ ਨਹੀਂ ਪਿਆ ਫਲ, ਹੈ ਨਾ,
ਪੱਕਾ ਤਾਂ ਇਹ ਵੀ ਇੱਕ ਲੱਗਾ ਯਾਰ ਦੇਖਦੇ ਇਹ ਕੀੜੇ ਤੋਂ ਮਹਿਫੂਜ਼ ਆ ਸਪਰੇਅ ਸਪਰੂ ਨਹੀਂ ਕੀਤੀ ਇਹਨਾਂ ਨੇ ਐਸਾ ਹੀ ਬਚ ਬਚਾਈ ਯਾਰ ਜ਼ੁਲਕਰ ਕਾਕਾ ਨੀ ਮਿਲ ਰਿਹਾ ਯਾਰ ਕਾਕੇ ਦੇ ਵਿਊਰ ਪਰੇਸ਼ਾਨ ਹੋ ਜਾਂਦੇ ਮੇਰਾ ਟਾਈਮ ਨੀ ਲੱਗਦਾ ਬੰਦੇ ਪੁੱਛਣ ਡੈ ਪੈਂਦੇ ਨੇ ਕਾਕੇ ਦੀ ਕੀ ਸੂਰਤ ਹਾਲ ਆ ਮੈਂ ਕਿਹਾ ਯਾਰ ਹੁਣ ਕੀ ਪ੍ਰਾਹੁਣੇ ਕਿੱਥੋਂ ਆਏ ਦੇਖਣ ਤਾਂ ਨੀ ਆਏ ਉਹਨੂੰ ਅੱਛਾ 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 ਬਣੀ ਕੋਈ ਗੱਲ ਕਿ ਨਹੀਂ ਹਾਂਜੀ ਉੱਥੋਂ ਤੋਂ ਲੱਗਦਾ ਗੱਲ ਬਣੂਗੀ ਉੱਥੋਂ ਤੋਂ ਲੱਗਦਾ ਗੱਲ ਬਣੂਗੀ ਹਾਂਜੀ ਹੈ ਹਾਂਜੀ ਇੱਕ ਮਰੂਦ ਵਿੱਚ ਦੇਖੋ ਚੈੱਕ ਕਰੋ ਲਾਲ ਆਇਆ ਕਿਹੜੇ ਪੌਦੇ ਨੂੰ ਲੱਗਾ ਸੀ ਇਧਰ ਤੋੜ ਕੇ ਲਿਆ ਇਹ ਕਿਸੇ ਪਰਿੰਦੇ ਦਾ ਖਾਦਾ ਜ਼ੁਲਕਰ ਖਰਾਬ ਲੱਗਦਾ ਖਰਾਬ ਲੇਕਿਨ ਇਹਦੇ ਨਾਲ ਦੇ ਕਿ ਮੈਂ ਦੋ ਤੋੜ ਲਗਿਆ ਅੱਛਾ ਹਾਂਜੀ ਵਾਲ ਗੱਲ ਸੀ ਹਾਂਜੀ ਮਿੱਠਾ ਹੈ ਨਹੀਂ ਲੇਕਿਨ ਲਾਲ ਚੰਗਾ ਨਿਕਲਦਾ ਸੀ ਮੀਆਂ ਤਿੰਨ ਵਾਰੀ ਮਰੂਦ ਤੋੜੇ ਆ ਏਡਾ ਕੰਜਰ ਮੱਥੇ ਲੱਗਾ ਜਿਸਲੇ ਇੱਥੇ ਰਾਹ 'ਚ ਪਹੁੰਚਦੇ ਆ ਹੁਣ ਨਹੀਂ ਮੈਂ ਹੋ ਗਿਆ ਦੌੜਦਾ ਰਾਹ ਜਿਲੇ ਪਹੁੰਚਦੇ ਆ ਘਰ ਦੇ ਲਾਗੇ ਪਹੁੰਚਣ ਲੱਗਦੇ ਤੇਲੇ ਮੈਂ ਮਰੂਦ ਤੜਾਉਣਾ ਖਾਂਦਾ ਅੱਜ ਤਾਂ ਜਾਨਵਰ ਖਾਂਦੇ ਹੁੰਦੇ ਆ ਵੱਡੇ ਵੱਡੇ ਡੱਕੂ ਮਾਰ ਕੇ ਤੇ ਮਰੂਦ ਰਾਹ 'ਚ ਨਿਬੇੜ ਦਿੰਦਾ ਫਿਰ ਕਹਿੰਦਾ ਜਸਰ ਭਾਈ ਮੁੱਕ ਗਏ ਹੁਣ ਫਿਰ ਵਾਪਸ ਚਲੀਏ ਇਹ ਬੜੀ ਭੈੜੀ ਭੋਗੀ ਖੜਾ ਆ ਮਸਿਆਂ ਚਾਰ ਮਰੂਦ ਮੈਂ ਬਚਾਏ ਤੇ ਹੁਣ ਫਿਰ ਸੋਟਾ ਮੇਰੇ ਹੱਥ 'ਚ ਜਾਂ ਇਹਨੇ ਇਸ ਮਰੂਦ ਨੂੰ ਕਿਸੇ ਨੂੰ ਡੱਕੂ ਮਾਰਿਆ ਇਹਨਾਂ 'ਚੋਂ ਚਪਾਨੇ 'ਚ ਦੇਣਾ ਇਹਦੇ ਮੈਂ ਬਹੁਤ ਕਮਾਲ ਦੇ ਸੀ ਬੜੇ ਉਰੇ ਆ ਯਾਰ ਕਿੱਥੇ ਮਸਰੂਫ ਆ ਅੱਜ ਕੱਲ੍ਹ ਬੰਦਿਆਂ ਨੂੰ ਦੱਸਦੇ ਮੇਰਾ ਜਾਨ ਵੱਟ ਕੇ ਖਾ ਲੈਂਦੇ ਹੁਣ ਆਪਣੇ ਮੈਂ ਸੁਣਿਆ ਮਕਾਨ ਸ਼ੁਰੂ ਹੋ ਜਾਂਦੇ ਆ ਪਾਣੀ ਪੈ ਗਏ ਪਹਿਲੇ ਆਪ ਛੱਡਿਆ ਸੀ ਹੁਣ ਹੁਣ ਰਾਜੀ ਆ ਇਸ ਤੋਂ ਇਲਾਵਾ ਕੀ ਸ਼ੁਗਲ ਆ ਹੁਣ ਪੱਠੇ ਪਾਈ ਜਾਣ ਡਗਰਾ ਹੁਣ ਕਿੱਥੋਂ ਆਇਆ ਨਹੀਂ ਕਰਾਚੀ ਕੀ ਸੀਗਾ ਜ਼ੁਲਕਰ ਕੀ ਕਰਾਚੀ ਮੰਗਣ ਜਾਣਾ ਸੀ ਕਹਿੰਦਾ ਲਓ ਜੀ ਕਾਕਾ ਤੁਸੀਂ ਵੇਖ ਲਿਆ ਭਾਈ ਮੈਂ ਨਿਕਲਿਆ ਸੀ ਮੈਂ ਲੱਭ ਦਾ ਨੀ ਲੈਣਾ ਸੀਗਾ ਹੁਣ ਸ਼ਾਮ ਪੈਂਦੀ ਜਾਂਦੀ ਸੀਗੀ ਪਤਾ ਚੱਲਿਆ ਸੀ ਪ੍ਰਾਹੁਣੇ ਆਏ ਪ੍ਰਾਹੁਣੇ ਕੌਣ ਆਏ ਕਾਕੇ ਕਿੱਥੋਂ ਚਲੇ ਗਏ ਅੱਛਾ ਇੱਧਰ ਨੂੰ ਨਹੀਂ ਆਏ ਅੱਛਾ ਅੱਛਾ ਤੈਨੂੰ ਮਕਾਨ ਚ ਵਰਤਣਾ ਚੁੱਪ ਕਰਕੇ ਤੂੰ ਬਾਹਰੋਂ ਬਾਹਰ ਰਾਤ ਸੁਬਹਾ ਜਾਣਾ ਵੇਲੇ ਉੱਠ ਕੇ ਕਰਾਚੀ ਨਿਕਲ ਜਾ ਕਰਾਚੀ ਕੰਨ ਜਾਣਾ ਸੀ ਕਾਕੇ ਬਸ ਫੇਰੇ ਟੋਲਾ ਅੱਛਾ ਸੀ ਵੀ ਜਾ ਰਿਹਾ ਤੂੰ ਸਾੜ ਤੋਂ ਤੁਸੀਂ ਚੰਗੇ ਦੋਵੇਂ ਕਰਾਚੀ ਚੱਲੇ ਯਾਰ ਬੋਧਾ ਬੜਾ ਜਨਾਬ ਹਨੀ ਸਿੰਘ ਤਰ੍ਹਾਂ ਵਾਇਆ ਤਾਂ ਆਖਿਰਕਾਰ ਅੱਜ ਦਾ ਦਿਨ ਵੀ ਵਿਹਲੇ ਰਹਿ ਕੇ ਕੰਪਲੀਟ ਹੋ ਗਿਆ ਬਲਬ ਜਲ ਗਏ ਨੇ ਪਾਰਕਿੰਗਾਂ ਜਲ ਗਈਆਂ ਮੋਟਰਸਾਈਕਲਾਂ ਕਾਰਾਂ ਦੀਆਂ ਸ਼ਾਮ ਹੋ ਗਈ
जी शाम हो गई जी तकरीबन 8:30 का टाइम सी। कुछ इस तरह से कि अज वालदा का ऑपरेशन सी, अख का छोटा लैके गया होया सी। ऑपरेशन हले लेट है, तकरीबन 9:10 तक जाके है। तकरीबन 9 का टाइम हो गया है घरों निकलिया, हूँ वापसी लैके आवागा मोटर से। अदरवाइज उत्थे रखते हैं, फिर डॉक्टर कहते भी सफ़र नहीं करना तुसी बाइक वगैरह ते या उत्थे रुक जाओ, जो घरे आ जाओ, आप घरे आवे वापस। शादी भी आई है इतने बस्ती एक सरायकी हजरात की, तेन भी इंजॉय करावगा अजकल दे विच विच। आवाज दे भाई शादी वाले घर, फिर ढोल डमाडम डम डमाडम। हले तो घर वाले आप ही लगे, लागे जाके पूरा माहौल बनेगा, फिर तुम दिखावगा। हाँ जी, तुहानू एक मूवी रिकमेंड कर दा, ये अपना ओए मखना, एमी विर्क दी ते गग्गू गिल दी, बहुत अच्छी मूवी है। मैं कल ही देख रहा सीगा, यूट्यूब तो तुहानू नहीं मिलनी, यूट्यूब तो तुहानू मिलनी नहीं है। ओदी वजह भी वो हले उत्थे आई नहीं है HD। ओदे सोंग सारे कमाल दे, मूवी दे स्टोरी तो अलावा जिहड़ा वधिया चीज़ लगी मैनू, सोंग बहुत कमाल दे ने। इस तो अलावा उहदा जिहड़ा सैड सोंग है ना, उहदे विच उह हैगा उहदा जिहदे हत्थां नूं सी चुम चुम रखिया, उह बहुत कमाल दा सी। मूवी देखियो ते सोंग कैसा है भी सुन के जरूर दस्सियो। अगर किसी नूं ना मिले किसी होर वैबसाइट तों, यूट्यूब तों तां मिलनी नहीं, तां मैनूं वट्सएप ते टच करियो, तुहानूं लिंक पा देंगा परसों। लो जी पहुंच में गया है डॉक्टर मोहम्मद याहिया फरूक, एदे कोल हो रहा जी ऑपरेट अज। मैं पहुंचा नहीं, गड्डी ते चलदे ठंड बड़ी, पहुंचा तो बाबर भाई आए हुए थे कैसर नाने रेट हले स्टार्ट नहीं हुआ मेरे ख्याल से, 2-4 मिनट बाद होएगा। वैसे कैसर बैठा है कितने रख लें तो फिर नहीं ठीक। हाँ हूँ मिनता तरले करा के खाना, हूँ ग्रे फ्रूट भी मिठा हो गया होना, मिठा ही होना मिठा। हाँ जी लो जी, रात वाला सीन तो ना बहुत शेयर ना कर सकिया मैं, एक तो पहुंचा लेट, दूसरा सीन ये होया भी मैं ना ऑपरेट हो गया जल्दी तो वत्त, फिर इहदा बैठदे सानू गलबात चट सुणाउंदे। ओ यार इहदे रिमोट नूं पता नहीं की सीन हो गया है, ਹੁਣ ਮੁੱਕ ਗਿਆ ਕੰਮ। ਨਾਲੇ ਇਹਦੀ ਹਾਲਤ ਤਾਂ ਵੇਖੋ ਕੀ ਹੋਈ ਪਈ ਹੈ, ਅਤੇ ਤਰੇਲ ਇੰਨੀ ਸੀ ਬਾਬੇ, ਇਹ ਵੇਖ ਲਓ ਅੱਗਿਓਂ ਵੱਜ ਵੱਜ ਕੇ ਨਾ ਤਰੇਲ। ਇਹਦੀ ਹਾਲਤ ਵੀ ਚੈੱਕ ਕਰੋ ਜ਼ਰਾ, 2.5 ਮਹੀਨੇ, 2.5 ਮਹੀਨੇ ਤਾਂ ਨਹੀਂ ਖੈਰ, ਚਲੋ ਉੱਦਾਂ ਕਹਿ ਲਓ ਵੀ ਕੋਈ ਮਹੀਨਾ ਕੁ ਹੋ ਗਿਆ ਇੱਦਾਂ ਖੜੀ ਨੂੰ, ਇਹਨੂੰ ਨਾ ਧਵਾਇਆ ਅਤੇ ਨਾ ਸਾਫ਼ ਕੀਤਾ। ਸਾਡੇ ਪੜ੍ਹਨ ਆਉਂਦੇ ਬੱਚੇ ਕਹਿਦੇ ਪੜ੍ਹਦੇ ਆਉਂਦੇ ਕੁਰਾਨ, ਉਹ ਇੱਥੇ ਇਹਦੇ ਉੱਤੇ ਨਾਂ ਲਿਖਦੇ ਰਹਿੰਦੇ ਆ ਮਿੱਟੀ ਦੇ ਉੱਤੇ ਆਪਣੇ, ਆਹ ਲਿਖੇ ਪਏ ਹੋਣੇ ਪਿੱਛੇ ਵੀ। ਬਾਰਿਸ਼ ਪੈਂਦੀ ਰਹੀ ਹੈ ਅਤੇ ਇਹ ਵੀ ਇਹਦੇ ਉੱਤੇ ਪੈਂਦੀ ਰਹਿੰਦੀ, ਡਿੱਗੀ ਇਹਦੀ ਬਾਹਰ ਰਹਿ ਜਾਂਦੀ ਹੈ। ਇਹ ਵਾਲੀ ਜਗ੍ਹਾ 'ਤੇ ਟਰੈਕਟਰ ਖੜ੍ਹਾ, ਇੰਨੀ ਹਿੰਮਤ ਨਹੀਂ ਹੈਗੀ ਵੀ ਟਰੈਕਟਰ ਨੂਰਾਂ ਕਰ ਦਈਏ ਅਤੇ ਇਹਨੂੰ ਉੱਥੇ ਕਰ ਦਈਏ।